जसबीर सिंह बादल बाहर आदमी आ जिन्हें जिथे भी बाजी छड़न वास्ते हिंदुस्तान की धरती ते गया वो बाईकार गया बाईकार गया कूत किसले कूत डिग पिया ते उन्होंने उस डिग तो उन्होंने बचाउणा वो पोस्ट इन्ना नशा हुंदा सी लेकिन वो गोली मैं चाहना कि अज्ज तुसीं मैनूं गल कीती तां मैं जिहड़े लोग उस गोली विच निकवाहत जनता आलम वाला खिलाड़ी आ जिन्हें जसबीर सिंह बादल नूं जिथे बाजी उड़ी ना इन्हां दे कहरे पैसे जरूर लगे मतलब हरे या जिते अच्छा शो किया और ये गल कह के की जसबीर सिंह के ना कहरे पैसे लगते जसबीर सिंह बादल ने अपनी हैसियत के मुताबिक उन्हें सोने का कड़ा पहनाया सोने का ये तारीखी बात है कि जसबीर सिंह बादल ने अपने उस्ताद बाबू मलन वाले सोने का कड़ा पहना के उन्हें उस्ताद मनिया पैल जिन्होंने आप बच्छा कह दें वो दे के उहदे कोल कबूतर लिया जनते ने उस हरनाम सिंह दे कोलों वो कबूतर बैल दे के लिया रजीम बिस्मिल्लाहिर्रहमानिर्रहीम अस्सलाम वालेकुम जी चढ़दे पंजाब दे लहिंदे पंजाब दे इस तों अलावा जिन्ने भी दोस्त अहबाब साढ़े इस चैनल नूं वेखदे ने तमाम दोस्तों दे वीरां नूं दिलों सलाम कबूल है उम्मीद करांगा कि तमाम दोस्त खैरो आफियत नाल होणगे अलहमदुल्ला असीं भी खैरो आफियत नाल हां मैं तुहाडा भरा तुहाडा वीर उस्ताद अली इमरान लहिंदे पंजाब पाकिस्तान तों ते तुसीं देख रहे हो तुहाडा अपना चैनल अली इमरान पिजन वीलॉग माशाअल्लाह जी साढ़े इस चैनल ते एक माशाअल्लाह बहुत ही अच्छा सिलसिला जारी उसारी आ ते इंशाअल्लाह ताला जारी उसारी भी रहेगा ते अज दी वीडियो भी उसे दे उस सिलसिले दे नाल ही अटैच आ उस्ताद होरां नाल एक मैं सवाल कीता सीगा पिछली बारी पुचरमल किशन सिंह दे मुतलक अज मेरा सवाल आ जी पुराने उस्ताद ने जी जसबीर सिंह बादल उन्हें मुतलक जी कि वह एक हिंदुस्तान के बहुत व्डे खिडारी सके तो उन्होंने हिस्टरी के उत्ते भी अज तबादला ख्याल किया जाए मैं इनू जरूरी समझदा उस्ताद जी तो वक्त नया किए बगैर आप इसी सवाल तो ही काम स्टार्ट कर दिया जी तो गुफ्तगू का एक सिलसिला मेहरबानी मेहरबानी थोड़ी तशरीफ आदि की शुक्रिया ये बिल्कुल तुम अज उस खिलाड़ी का ना लिया जड़ा हिंदुस्तान की धरती उत्ते बहुत अजीम इंसान से कबूतर परवर तो अलावा कबूतर परवरी तो एक अलहदा चीज़ है ना हाँ जी। वैसे भी वो इन्ना दोनों भाई इदा के गरीब परवर सन के मतलब है भी गरीब लभ के गरीब की मदद करने वाले लोग सी इस तरह साढ़े पाकिस्तान जिस तरह हुण मियां हुसैन हैदर शेख हाँ जी नूं कबूतर का शौक जो होया तो असी लोग हौसले च हो गए हाँ जी वो किस तरह हौसले च हो गए भी सानू अगर किसी वेले कोई मुश्किल आती है कानूनी मुश्किल आती है कोई सानू होर मुश्किल आती है तो वह साड़ी फाइनैशियली तौर पर जोड़े गरीब साढ़े दोस्त ने उन्होंने फाइनैशियली सपोर्ट भी करते हैं कबूतर भी उन्होंने जिस तरह का मतलब वो दे सकते ने देंदे ने दीगर होर भी सानू साड़ी हौसला अफजाई करते हैं जिद नाल असी हुण बिल्कुल बाहर जाके जिथे भी बाजी हुंदी है बड़े पुर अमन तरीके नाल बेताड़क हो के बाजी देखते हैं और शौक करते हैं सर्वेस वास्ते कि सानू पता कि साढ़े पिछे एक ऐसा इंसान आ जिहड़ा पाकिस्तान दे आला शख्सियत शामिल आ और सरमायाकारी लिहाज नाल कारोबारी लिहाज नाल भी वो शोहरत याफ्ता इंसान आ। क्या बात है। इस तरह ही हिंदुस्तान के अंदर जसबीर सिंह बादल एक ऐसे खानदान नाल तअल्लुक रखदा सी ये बादल खानदान ऐसा सी जिहड़ा मेरी नज़र पंजाब दे विच जिम्मेदारी के लिहाज नाल सब तो बड़ा खानदान सी। सही जी। जसबीर सिंह बादल दा जिहड़ा इन्हां दा अपना रकबा जाती रकबा सी इन्हां दा वो तकरीबन 50 मुरबे के लगभग होएगा। क्या बात है जी। मतलब कि बहुत ज़्यादा जी जी कह सकते हो ये दो भाई सन जिहड़ा मनमोहन सिंह भाई सी ना जी हाँ जी वो तो इतना बड़ा मुखय्यर होया ना जी कि उन्हें एक राजस्थान के अंदर एक चक बादल अपनी रकबे दे विच तामीर कराया मतलब कि अपनी जी अपनी जमीन जी जाती जमीन है और वो अलाट किया गरीबा नूं और उन्होंने गरीबा नूं अलाट ही नहीं किया उन्होंने मकान तमीर करके भी दिते टोटल टोटल चक बादल के अंदर तमाम मकान जिहड़े लोगों के कोल ने वो मोहन मनमोहन सिंह मोनी बादल के नाँ तो कहलाउंदे सी और ये सारी उन्होंने अपनी गिरा दे विचों अपनी जेब चों
हर होश गरीब इंसान नूं मकान तामीर करके दिता जिहदे वसीले वसीले नहीं सी मकान बनाउण दे, हैसीयत नहीं सी। इह है उहनां दे खानदानी बातां। बाकी रही गल उहनां दे खानदान दी, देखो ना बादल उहनां दा मौजा सी जिहड़ा इहनां दा बादल खानदान दा, उहदे च इहनां दे जिहड़े कज़न सी ਉਹ ਆਪਣਾ ਉੱਥੇ ਤਾਂ ਪ੍ਰਧਾਨ ਮੰਤਰੀ ਕਹਿੰਦੇ ਨੇ ਜੀ ਹਿੰਦੁਸਤਾਨ 'ਚ, ਅਸੀਂ ਵਜ਼ੀਰ ਆਲਾ ਕਹਿੰਦੇ ਹਾਂ। ਉਹ ਪ੍ਰਕਾਸ਼ ਬਾਦਲ ਸਿੰਘ ਇੱਥੋਂ ਸਾਡੇ ਹਿੰਦੁਸਤਾਨ ਪੰਜਾਬ ਦੇ ਵਜ਼ੀਰ ਆਲਾ ਵੀ ਰਹਿ ਚੁੱਕੇ ਨੇ। ਇਸ ਵਾਸਤੇ ਇਸ ਖਾਨਦਾਨ ਦੀ ਇਸ ਤੋਂ ਉੱਤੇ ਹੋਰ ਕੀ ਆਪਾਂ ਤਾਰੀਫ ਕਰੀਏ ਕਿ ਜਿਹਨਾਂ ਨੂੰ ਏਡੇ ਏਡੇ ਮਨਸਬ ਬੜੇ ਮਨਸਬਾਂ 'ਤੇ ਫਾਇਜ਼ ਹੋਣ ਦੇ ਬਾਵਜੂਦ ਵੀ ਗਰੀਬਾਂ ਨਾਲ ਦੋਸਤੀ ਰੱਖਣ ਵਾਲੇ ਬੰਦੇ ਇਹ ਬੜੇ ਅਜ਼ੀਮ ਇਨਸਾਨ ਹੁੰਦੇ। ਇਹ ਆਮ ਟਾਮ ਬੰਦੇ ਨੇ, ਉਹ ਤਾਂ ਕਬੂਤਰ ਪਰ ਵੀ ਤਾਂ ਬਾਅਦ ਦੀ ਬਾਤ। ਬਾਕੀ ਦੀ ਗੱਲ ਇਹ ਥੋੜ੍ਹਾ ਜਿਹਾ ਜਸਬੀਰ ਸਿੰਘ ਬਾਦਲ ਬਾਹਰ ਆਦਮੀ ਆ ਜਿਹਨੇ ਜਿੱਥੇ ਵੀ ਬਾਜ਼ੀ ਛੱਡਣ ਵਾਸਤੇ ਹਿੰਦੁਸਤਾਨ ਦੀ ਧਰਤੀ 'ਤੇ ਗਿਆ ਉਹ ਬਾਈਕਾਰ ਗਿਆ। ਮੈਂ ਰਿਕਾਰਡ ਦੀ ਬਾਤ ਕਰ ਰਿਹਾ ਤਾਰੀ। ਅੱਛਾ, ਮੇਰੇ ਤੁਹਾਡੇ ਚੈਨਲ 'ਤੇ ਬੈਠ ਕੇ ਨਾ ਜੀ, ਨਾ ਕੋਈ ਝੂਠੀ ਗੱਲ ਹੋਏਗੀ, ਨਾ ਕੋਈ ਬਗੈਰ ਮੁਸੱਦਕਾ ਗੱਲ ਹੋਏਗੀ, ਸੱਚੀ ਅਤੇ ਸੋਹਣੀ ਤਾਂ ਖਰੀ ਗੱਲ ਕਰਾਂਗੇ। ਮਗਰ ਉਹਦੇ ਮੱਦੇ ਮੁਕਾਬਲੇ ਜਿਹੜੇ ਲੋਕ ਸੀ ਉਸ ਜ਼ਮਾਨੇ ਦੇ ਖਿਲਾੜੀ, ਉਸ ਵਕਤ ਦੇ ਕਬੂਤਰ ਪਰਵਰ, ਉਹ ਲੋਕ ਇਸ ਪੋਜੀਸ਼ਨ 'ਚ ਨਹੀਂ ਸਨ। ਕੋਈ ਸਾਈਕਲਾਂ 'ਤੇ, ਕੋਈ ਘੋੜਿਆਂ 'ਤੇ, ਕੋਈ ਪੈਦਲ ਜਾ ਕੇ ਆਪਣਾ ਜਿੱਥੇ ਵੀ ਬਾਜ਼ੀ ਹੁੰਦੀ ਸੀ ਨਾ ਦੜਾ, ਉਹ ਉੱਥੇ ਜਾ ਕੇ ਸ਼ਮੂਲੀਅਤ ਕਰਦੇ ਸੀ। ਕਿਉਂਕਿ ਹਿੰਦੁਸਤਾਨ ਦੇ 'ਚ ਇੱਕ ਕੰਸੈਪਟ ਹੈ ਹੀ ਸਿੱਧੇ ਛੱਡਣ ਵਾਲਾ, ਇਸ ਵਾਸਤੇ ਉਹਨਾਂ ਲੋਕਾਂ ਨੇ ਉਹਨਾਂ ਨੂੰ ਸਫ਼ਰ ਕਰਨਾ ਹੀ ਪੈਂਦਾ। ਘਰ ਦੀ ਤਾਂ ਬਾਜ਼ੀ ਹੁੰਦੀ ਨਹੀਂ, ਜਿੱਥੇ ਜਾਣਾ ਉਹਨਾਂ ਨੇ ਸਫ਼ਰ ਤਾਂ ਕਰਨਾ ਹੀ ਪੈਣਾ। ਕਿਸੇ ਨੇ ਪੈਦਲ ਕਰਨਾ, ਕਿਸੇ ਨੇ ਸਾਈਕਲ 'ਤੇ ਕਰਨਾ। ਜਸਵੀਰ ਸਿੰਘ ਬਾਦਲ ਕਾਰ 'ਤੇ ਜਾਂਦਾ ਸੀ। ਹੁਣ ਕਾਰ 'ਤੇ ਜਾਣ ਨਾਲ ਦੂਸਰੇ ਲੋਕ ਜਿਹੜੇ ਦੇਖਣ ਵਾਲੇ, ਇਹ ਨਹੀਂ ਕਿ ਉਹਨਾਂ ਨੂੰ ਜੈਲਸ ਕਰਨ ਵਾਸਤੇ, ਸਰਵੇ ਦੱਸਣ ਵਾਸਤੇ ਕਿ ਮੈਂ ਤੁਹਾਡਾ ਸਰਬਰਾਂ, ਤੁਹਾਡਾ ਸਰਪ੍ਰਸਤ, ਮੈਂ ਵੀ ਆ ਗਿਆ ਤੁਹਾਡੇ ਵਿੱਚ ਬਰਾਬਰੀ ਦੀ ਸਤਾ 'ਤੇ। ਉਹਨਾਂ ਗਰੀਬਾਂ 'ਚ, ਉਹਨਾਂ ਕਬੂਤਰ ਪਰਵਾਂ 'ਚ ਬੈਠ ਕੇ ਉਹ ਸ਼ੌਕ ਕਰਨਾ, ਔਰ ਉਹਨਾਂ ਦੀ ਹੌਸਲਾ ਅਫਜ਼ਾਈ ਹੋਣੀ ਕਿ ਮਾਸ਼ਾਅੱਲਾ ਵੀ ਸਾਨੂੰ ਇਸ ਪਿੰਡ ਵਿੱਚ ਕੋਈ ਪੁੱਛਣ ਵਾਲਾ ਦੱਸਣ ਵਾਲਾ ਨਹੀਂ ਹੋਏਗਾ, ਕਿਉਂਕਿ ਜਸਬੀਰ ਸਿੰਘ ਬਾਦਲ ਸਾਡੇ ਨਾਲ ਆ, ਜਿੱਦਾਂ ਦਾ ਅਸੀਂ ਇੱਦਾਂ ਦੇ ਉਹ ਬਣ ਕੇ ਬੈਠੇ ਨੇ। ਇਸ ਵਾਰ ਹੋਰ ਆਮ ਟਾਮ ਬੰਦਾ, ਇਤਨਾ ਬੜਾ ਆਦਮੀ ਇਸ ਹੈਸੀਅਤ 'ਚ, ਇਹ ਆਮ ਟਾਮ ਬੰਦਿਆਂ ਨਾਲ ਬਾਜ਼ੀ ਛੱਡਦਾ ਜੱਚਦਾ ਨਹੀਂ, ਮਗਰ ਉਹਨੇ ਕੋਈ ਇਸ ਗੱਲ ਨੂੰ ਮਤਲਬ ਬੁਰਾ ਨਹੀਂ ਸਮਝਦਾ ਸੀ ਜਸਬੀਰ ਸਿੰਘ ਬਾਦਲ। ਹੁਣ ਉਹਦੀ ਦੇਖੋ ਨਾ, ਇੱਕ ਮਸ਼ਹੂਰ ਗੱਲ ਆ ਕਿ ਜਸਬੀਰ ਸਿੰਘ ਬਾਦਲ ਜਿਹੜਾ ਹੈ ਉਹਨੇ ਹਿੰਦੁਸਤਾਨ ਦਾ ਕੋਈ ਐਸਾ ਗਾਉਂ ਨਹੀਂ ਜਿੱਥੇ ਬਾਜ਼ੀ ਨਹੀਂ ਛੱਡੀ, ਔਰ ਉੱਥੇ ਬਾਜ਼ੀ ਛੱਡੀ ਜਿੱਥੇ ਬੜੇ ਬੜੇ ਉਸ ਜ਼ਮਾਨੇ ਦੇ ਉਸਤਾਦ ਛੱਡਦੇ ਸਨ। ਉਹਨਾਂ ਪਿੰਡਾਂ 'ਚ ਜਾ ਕੇ ਉਹਨੇ ਬਾਜ਼ੀ ਛੱਡੀ। ਕਿਆ ਬਾਤ! ਅੱਛਾ, ਹੁਣ ਉਹਦੇ 'ਚ ਐਸੇ ਵੀ ਚੱਕ ਨੇ ਜਿਹੜੀਆਂ ਉਹਦੀਆਂ ਮਸ਼ਹੂਰ ਬਾਜ਼ੀਆਂ ਨੇ, ਐਸੇ ਵੀ ਚੱਕ ਨੇ ਜਿੱਥੇ ਸਾਲ ਬਾਅਦ ਜਿਵੇਂ ਉਰਸ ਹੁੰਦੇ ਨਾ ਚੱਕਾਂ ਦੇ, ਬਈ ਉਹਨਾਂ ਚੱਕਾਂ 'ਚ ਹਰ ਸਾਲ ਕਬੂਤਰਾਂ ਦਾ ਮੇਲਾ ਲੱਗਦਾ ਸੀ, ਸਾਰਾ ਹਿੰਦੁਸਤਾਨ ਜਾਂਦਾ ਸੀ, ਉਹ ਜਸਵੀਰ ਸਿੰਘ ਵੀ ਜਾਂਦੇ ਸਨ। ਲੇਕਿਨ ਅਗਰ ਤਾਰੀਖ ਦੇਖੀਏ ਤਾਂ ਜ਼ਿਆਦਾ ਬਾਜ਼ੀਆਂ ਜਿਹੜੀਆਂ ਹੈ ਕਾਮਯਾਬੀ ਦੀ ਤਰਫ, ਉਹ ਜਸਵੀਰ ਸਿੰਘ ਬਾਦਲ ਹੀ ਨੇ ਕਾਮਯਾਬ ਹੋਏ ਨੇ ਉਹਨਾਂ ਬਾਜ਼ੀਆਂ 'ਚ ਅਕਸਰੀਅਤ 'ਚ। ਉਹਨਾਂ ਤੋਂ ਹੋਰ ਵੀ ਦੋ ਜਿੱਤੇ ਹੋਣਗੇ, ਅਜੰਤਾ ਹੈ ਜਿਹੜਾ ਆਪਣਾ ਆਲਮ ਵਾਲਾ, ਹਾਂ ਆਲਮ ਵਾਲਾ, ਇਹ ਵੀ ਇਹ ਮੁਕਾਬਲੇ ਵਿੱਚ ਆਉਂਦਾ ਸੀ, ਲੇਕਿਨ ਇੱਕ ਵਾਹਦ ਜਨਤਾ ਆਲਮ ਵਾਲਾ ਖਿਲਾੜੀ ਆ ਜਿਹਨੇ ਜਸਬੀਰ ਸਿੰਘ ਬਾਦਲ ਨੂੰ ਜਿੱਥੇ ਬਾਜ਼ੀ ਉੜੀ ਨਾ, ਇਹਨਾਂ ਦੇ ਕਹਿਰੇ ਪੈਸੇ ਜ਼ਰੂਰ ਲੱਗੇ। ਮਤਲਬ ਕਿ ਉਹਦੇ ਨਾਲ ਟਾਕਰਾ ਉਹਨੇ ਲਾ, ਉਹਨੇ ਮਤਲਬ ਹਰੇ ਹੀ ਆ ਜਿੱਤੇ, ਅੱਛਾ ਸ਼ੋਅ ਕੀਤਾ ਉਹਨਾਂ, ਅੱਛਾ ਸ਼ੋਅ ਕੀਤਾ, ਔਰ ਇਹ ਗੱਲ ਕਹਿ ਕੇ ਕੀਤੀ ਵੀ ਜਸਬੀਰ ਸਿੰਘ ਦੇ ਨਾਲ ਕਹਿਰੇ ਪੈਸੇ ਲੱਗਦੇ, ਮੇਰਾ ਜਿੱਤੇ ਜਿੱਤੇ ਵੀ ਉਹ ਹਰਿਆ ਵੀ ਆ। ਦੇਖੋ ਜੀ, ਇਤਨੇ ਬੜੇ ਆਦਮੀ ਨੂੰ ਆਮ ਤਾਮ ਸ਼ੌਕ ਪਰ ਕਬੂਤਰ ਪਰਵਰ ਦਾ ਇਹ ਗੱਲ ਕਹਿਣਾ ਕਿ ਜਸਬੀਰ ਸਿੰਘ ਅੱਜ ਬਾਜ਼ੀ ਤਾਂ ਹੈ ਨਾ 40-50 ਕਬੂਤਰਾਂ ਦੀ, ਮਗਰ ਤੇਰੀ ਮੇਰੀ ਕਹਿਰੀ ਵੀ ਪੈਰ ਪੈਸੇ ਲੱਗਦੇ। ਇਸ ਵਾਸਤੇ ਇਹ ਬੜੀ, ਔਰ ਉਹਦਾ ਹੌਸਲਾ ਦੇਖੋ ਕਿ ਵਰਨਾ ਬੰਦਾ ਬੜਾ ਆਦਮੀ ਕਹਿੰਦਾ ਹੋ ਯਾਰ ਇਹਦੀ ਹਸੀਅਤ ਕੀ ਮੇਰੇ ਨਾਲ ਗੱਲ ਕਰਨ ਦੀ, ਲੇਕਿਨ ਉਹਨੇ ਖੁਸ਼ ਹੋ ਕੇ ਕਬੂਲ ਕਰ ਲਿਆ। ਉਹਨੇ ਕਿਹਾ ਜਨਤਾ ਠੀਕ ਆ, ਉਹ ਜੇ ਤੂੰ ਕਿੰਨੇ ਚਲਾਉਣਾ ਜਿਹਨੇ ਤੂੰ ਲਾਉਣਾ ਲੱਗ ਗਿਆ, ਕਿਉਂਕਿ ਦੇਖੋ ਨਾ ਉਹਨੇ ਤਾਂ ਉਹਦੀ ਤਾਂ ਹਸੀਅਤ ਬਹੁਤ ਬੜੀ ਸੀ, ਉਹਨੇ ਕਰੋੜ ਤਾਂ ਨਹੀਂ ਲਾਉਣਾ ਸੀ, ਜਿਹੜਾ ਕੋਈ 100-50 ਲਾਉਣਾ ਉਹਨੇ ਲੱਗਣਾ ਠੀਕ ਹੈ ਮੈਨੂੰ ਕਬੂਲ ਹੈ। ਇਸ ਵਾਸਤੇ ਇਹ ਦੋਨੋਂ ਭਾਈ ਬਹੁਤ ਹਰਦਿਲ ਸ਼ਖਸੀਅਤ ਸੀ ਔਰ ਬਹੁਤ ਗਰੀਬ ਪਰਵਤ ਸੀਗੇ, ਔਰ ਇੱਦਾਂ ਦੇ ਬੰਦੇ ਸੀ ਕਿ ਅਗਰ ਕੋਈ ਕਿਸੇ ਦੀ ਬੱਚੀ ਸ਼ਾਦੀਸ਼ੁਦਾ ਨਹੀਂ ਤਾਂ ਉਹਦੀ ਮਦਦ ਕਰਨੀ, ਕਿਸੇ ਦਾ ਮਕਾਨ ਨਹੀਂ ਤਾਂ ਉਹਨੂੰ ਤਾਮੀਰ ਕਰਾਉਣ 'ਚ ਮਦਦ ਕਰਨੀ, ਅਤੇ ਕਬੂਤਰ ਪਰਵਾਂ ਨੇ ਮਦਦ ਕਰਨੀ। ਅਤੇ ਬੇਸਿਕਲੀ ਉਸ ਦੌਰ ਦੇ ਵਿੱਚ ਜਸਬੀਰ ਸਿੰਘ ਬਾਦਲ ਬੜੀਆਂ ਬੜੀਆਂ ਨਸਲਾਂ ਦੇ ਮੂਜਦ ਸੀਗੇ, ਇਹਨਾਂ ਕੋਲ ਬੜੇ ਬੜੇ ਅੱਛੇ ਕਬੂਤਰ ਸਨ, ਕਬੂਤਰਾਂ ਦੇ ਮੁਤਲਕ ਕਬੂਤਰਾਂ ਮਤਲਬ ਕਿ ਜਿਹੜੀਆਂ ਨਸਲਾਂ ਅੱਜ ਚੱਲ ਰਹੀਆਂ ਉੱਥੇ ਉਹ ਚੜ੍ਹਦੇ ਪੰਜਾਬ, ਮੈਂ ਸਮਝਦਾ ਉਹ ਜ਼ਿਆਦਾ ਇਹਨਾਂ ਦੀ ਮਿਹਨਤ ਦੀ ਬਦੌਲਤ, ਜਸਵੀਰ ਸਿੰਘ ਬਾਦਲ ਦੀ ਮਿਹਨਤ, ਉਹ ਮਿਹਨਤ ਜਿਹੜੀ ਉਹਨੇ ਬੜੀ ਕੀਤੀ, ਔਰ ਇਹ ਨਹੀਂ ਕਿ ਕਿਸੇ ਕੋਲ ਕਬੂਤਰ ਖੋਏ ਵੀ ਬੜਾ ਆਦਮੀ ਸੀ ਲੈ ਲਿਆ, ਨਹੀਂ, ਜਿੱਥੇ ਕਿਸੇ ਕੋਲ ਕਬੂਤਰ ਅੱਛਾ ਸੀ ਉਹਨੂੰ ਖਰੀਦ ਕੀਤਾ, ਉਹਨੇ ਜੋ ਮੰਗਿਆ ਉਹਨੂੰ ਦਿੱਤਾ। ਕਿਆ ਬਾਤ! ਹੁਣ ਤੁਸੀਂ ਕਿਸੇ ਨਸਲ ਦਾ ਨਾਂ ਲਵੋ, ਮੈਂ ਤੁਹਾਨੂੰ ਉਹਦੀ ਤਸ਼ਰੀਹ ਕਰਕੇ ਦੱਸ ਸਕਦਾ। ਉਸਤਾਦ ਜੀ, ਤੁਸੀਂ
मैं छोटा जा सवाल किया, एडी तफसील दे नाल बड़े प्यारे तरीके दसिया और ये काफ़ी सारे सवाल ने जोड़े कि मेरे तुम दे भी दिते ने लेकिन कुछ रेंदे ने मैं तुम्हें जरूर करा। ये स्पैशल जोड़ा इंटरव्यू होना जी चढ़ते पंजाब वाले वीर वास्ते आ लेंदे पंजाब की तरफों और उम्मीद करा कि यह तुम इंटरव्यू पसंद आएगा शुरू तो लैके एंड तक। तुम इस इंटरव्यू में अगर पसंद आए लाइक शेयर तो कमेंट करना ना भुलना और कमेंट च लाजमी दसिया करो कि यार इवें इंटरव्यू चलन ना चलन। हूँ मैं अगर मजीद सवाल करना उस्ताद होना, उस्ताद जी तुम माशाला दसिया कि उन्होंने बहुत सारिया बाजिया जितिया लेकिन ये बहुत सारिया बाजिया जितिया उन्होंने लेकिन इनके पिछे कोई तो ऐसा राज है या कोई ऐसा उस्ताद बैठा वा जिहड़ा उन्होंने गेम के बारे दस रहा वा कबूतर के चंगे होना जी उन्होंने उस्ताद के बारे में पूछना चाहते? हाँ बिल्कुल जी। जसवीर सिंह बादल का जिहड़ा उस्ताद सी ना जी, हाँ जी, उहदा नाम सी बाबू, बाबू वह चक मल्लण का रहने वाला सी, चक मल्लण मल्लण। और जदों उस्तादी शिगिरदी हुई ना, हाँ जी, जसवीर सिंह बादल ने अपनी हैसीयत के मुताबिक उन्होंने सोने का कड़ा पहनाया सोने का। क्या बात है, ये तारीखी बात आ कि जसवीर सिंह बादल ने अपने उस्ताद बाबू मल्लण वाले नू सोने का कड़ा पहना के उन्हें उस्ताद मनिया सी। ए जिन्हों ए मान सम्मान कह देंदे मान सम्मान, या पता पगड़ी दे ली किसी ने मिठाई ले गई, पंजाब च कहंदे मान सम्मान। सोने तो उत्ते तो कोई चीज नहीं ना, नहीं जी नहीं, सोने का कड़ा क्या बात, बाबू मल्लण दे पा के पहन के तो फिर उन्हें उस्ताद मनिया सी। बाबू मल्लण बड़ा मशहूर उस्ताद सी। अच्छा, इस तो अलावा जिहड़ी ना जी उन्हां दी कबूतरबाजी जिहड़ी रहबरी है वह छोटू बाई सी उस्ताद इंडिया दे विच, उहनां उस्ताद तो अलावा अलावा यानी वह तो सी ना उस्ताद उन्हां दी, तो रहबरी बड़े बंदे दे मशीर भी बेशुमार हो जांदे ने रहबरी करन वाले, इस तरह बादल साहब इस तरह करो इदां जित जांगे। उहदे विच रूपे चक दे छोटू बाई भी एक बड़े नामवर खिलाड़ी सी, उन्होंने भी वक्त जरूरत जदों जरूरत महसूस की जसवीर सिंह बादल दी उन्होंने कोल जाके उन्होंने मदद की, उन्होंने रैबरी की, उन्होंने कबूतर के मेनटेन करने पूरा इन्हों का अपना रूपे वाले छोटे भाई का पूरा पूरा मुकम्मल अमल दखल सी। क्या बात है, क्या बात है, हम पुछो गल कोई अगले अगली सवाल है भाजी जिमें तुम्हें क्या कि बाबा साहब बाजी जितिया एक तो असी पता लग गया कि उन्होंने उस्ताद कि दूसरा उन्होंने को कबूतर किड़े से नस्ल कि बारे भी दसो सर। देखो जी सन 1960, हाँ जी सन 1960 के तकरीबन मैं अंदाजे ना कहांगा क्योंकि मेरे मैं जेडे मेरे को है ना याददाश्त, ये सन 1960 दे विच पंजाब दे विच बगराड़ी चक पंजाब दे बगराड़ी चक उत्थे जनता बगराड़ी जनते नाम तो बगराड़ी चक दा एक मशहूर कबूतर परवर सी। कबूतर अपना हरनाम सिंह ये बैरोकी चक बैरोकी दस्या ना गल बैरोकी बीरो की या बैरो की हरनाम सिंह दे कोल बीरो को दा रहन वाला सी, हरनाम नाम सी उहदा, उहदे कोल एक कबूतर उड़दा सी, एक कबूतर उहदा उड़दा उड़दा सी और उड़दा इदा सी भी सारे हिंदुस्तान च पुकार सी कि बई उहदा कबूतर अपना हरनाम दा हरनाम सिंह दा कबूतर बहुत अच्छा उड़दा, शायद उस जमाने च उस तरह दा कबूतर कोई ना उड़दा होएगा। ऐसा वो कबूतर कबूतर सी बेमिसाल जिहने वाहद कबूतर कि पूरे हिंदुस्तान च उहदी पुकार सी। अच्छा, वह जनता बगराड़ी ने जब मैं पहला जिक्र किया बगराड़े रहने वाली जनता ने अपना एक बैल जिन्हों आप बच्छा कह दें वो दे के उस को कबूतर लिया, जनते ने उस हरनाम सिंह दे कोलों कबूतर लिया, वो कबूतर बैल दे के लिया जिन्हों आप मुसलमान बच्छा कह लें बैल भी कह लें उन्होंने लफ्जा च बैल आ, वह बैल भी उदो मसाली सी जिहड़ा दे के ते वो कबूतर ने हासिल किया। क्या बात है, बड़ी तारीख। अच्छा, बाद विच वो कबूतर जिहड़ा सी जिहड़ा जनता बगराड़ी ने लिया सी वो कबूतर जसवीर सिंह ने जनते दे कोलों उहदे मूँह मंगी रकम 1000 रुपया दे के हासिल कर ले। मतलब कि 1000 रुपया एक बहुत वड्डी अमाउंट। अच्छा, उन अमाउंट की हैसीयत देख लो कि यह जसवीर सिंह बादल ने जनते दे कोलों एक 1000 रुपए का उन्हें मूँह मंगया 1000, हाँ जी, तो 1000 का ले लिया लेकिन उदों 1000 रुपए का एकड़ आंदा सी जमीन। क्या रिकॉर्ड की बात, हुण उहदी कीमत अंदाजा ला लो कि 1000 रुपए का किला जमीन का उदो आता सी जदों एक कबूतर अपना बैल भी चंगा 20-30 रुपए का होना ना जी। अज अगर हिंदुस्तान दे विच कोई नंबर वन ब्रीड है ना जी, हाँ जी, तो 1000 वाले कबूतर नूं हजे तक तारीख याद रखती है, बल्कि पाकिस्तान के लोग भी इहदा जिक्र करते हैं, हिंदुस्तान दे विच उहदा बड़ा प्रचार
ਬਿਲਕੁਲ ਉਹਦੀ ਹਿਸਟਰੀ ਆ ਪੰਜਾਬ ਦੇ ਵਿੱਚ ਉਹਦੀ ਹਿਸਟਰੀ ਹੈ ਕਿ ਹਜ਼ਾਰ ਵਾਲਾ ਨੇ ਇਸ ਵਾਸਤੇ ਕਹਿੰਦੇ ਕਿ ਹਜ਼ਾਰ ਦਾ ਖਰੀਦਿਆ ਸੀ ਮਗਰ 1000 ਰੁਪਿਆ ਉਦੋਂ 1 ਏਕੜ ਦੀ ਹਿੱਸੇ ਦਾ ਮਾਲਕ ਸੀ। ਕੀ ਬਾਤ ਹੈ ਜੀ ਉਸਤਾਦ ਜੀ, ਉਹ ਵੇਖਣ 'ਚ ਕਿਵੇਂ ਦਾ ਸੀ ਕਬੂਤਰ? ਉਹ ਕੋਈ ਹੈ? ਇਹ ਮੈਨੂੰ ਉਹਦੇ ਮਾਲੂਮ ਨਹੀਂ, ਵੈਸੇ ਸਫੈਦ ਕਬੂਤਰ ਸੀ ਮੇਰੇ ਇਲਮ 'ਚ ਗੱਲ। ਸਫੈਦ ਕਬੂਤਰ? ਹਾਂਜੀ ਉਸਤਾਦ ਜੀ। ਅੱਛਾ, ਫਿਰ ਉਹ ਜਿਹੜਾ ਉਹ ਕਬੂਤਰ ਸੀ, ਉਸ ਕਬੂਤਰ ਦੀ ਨਸਲ ਨਾਲ ਜਸਵੀਰ ਸਿੰਘ ਬਾਦਲ ਨੇ ਬਹੁਤ ਸੈਂਕੜਿਆਂ ਕਬੂਤਰ ਬਰੀਡ ਕਰਕੇ ਨਾ ਕਬੂਤਰੀਆਂ ਵਿੱਚ, ਅਤੇ ਸੈਂਕੜਿਆਂ ਕਬੂਤਰਾਂ ਦੜਿਆਂ 'ਚ ਕਾਮਯਾਬੀ ਹਾਸਲ ਕੀਤੀ ਉਸ ਕਬੂਤਰ ਦੀ ਵਜ੍ਹਾ। ਹੁਣ ਉਹ ਕਬੂਤਰ ਕਿਸ ਤਰ੍ਹਾਂ ਬਣਿਆ ਸੀ ਉਹਦੇ ਕੋਲ? ਜਿਸ ਬੰਦੇ ਦੇ ਕੋਲ ਉਹ ਉੱਡਦਾ ਸੀ ਉਹਨੇ ਫੜਿਆ ਸੀ, ਉਹਨੇ ਘਰ ਉਹਦਾ ਕੋਈ ਘਰ ਦਾ ਨਸਲ ਦਾ ਸੀ, ਇਹ ਮੈਨੂੰ ਨਹੀਂ ਇਲਮ ਇਸ ਗੱਲ ਦਾ। ਲੇਕਿਨ ਉਹਦੇ ਕੋਲ ਉੱਡਦਾ ਉਹਦੇ ਕੋਲ ਹੀ ਸੀ, ਉਹ ਪੰਜਾਬ ਦਾ ਜਨਤਾ ਬਗਰਾੜੀ ਇਹਨੇ ਖਰੀਦਿਆ ਸੀ ਇਹਦੇ ਕੋਲੋਂ ਹਰਨਾਮ ਸਿੰਘ ਦੇ ਕੋਲੋਂ, ਅਤੇ ਹਰਨਾਮ ਸਿੰਘ ਦੇ ਘਰ ਉੱਡਦਾ ਸੀ, ਉਹ ਚੱਕ ਸੀਗਾ ਬੀਰੂ ਕੇ। ਅੱਛਾ, ਫਿਰ ਇਹਦੇ ਅਗਰ ਮੈਂ ਕਹਾਂਗਾ, ਹੁਣ ਤੁਸੀਂ ਅਗਰ ਸਵਾਲ ਕਰੋਗੇ ਤਾਂ ਫਿਰ ਮੈਂ ਜਵਾਬ ਦਿਆਂ, ਬਿਹਤਰ ਤਾਂ ਕਿ ਮੈਂ ਹੀ ਦੱਸਾਂ ਕਿ ਉਸ 1000 ਰੁਪਏ ਦੀ ਜਿਹੜੀ ਬਰੀਡ ਸੀਗੀ ਜਿਹੜੀ ਸਰਦਾਰ ਜਸਵੀਰ ਸਿੰਘ ਦੇ ਕੋਲ, ਉਹਨੇ ਜਿਹੜੇ ਕਬੂਤਰ ਪੈਦਾ ਕੀਤੇ ਉਹ ਨਸਲਾਂ ਦੇ ਨਾਮ ਮੈਂ ਤੁਹਾਨੂੰ ਦੱਸਣੇ ਜ਼ਰੂਰੀ ਸਮਝਦਾ। ਉਹਦੇ ਉਹਨਾਂ ਉਸ ਨਸਲ ਦੇ ਕਬੂਤਰ ਸਭ ਤੋਂ ਪਹਿਲਾਂ ਗਾਲੜ ਮਸ਼ਹੂਰ ਹੋਏ, ਉਹਦੀ ਉਸ ਬਰੀਡ ਦੇ ਗਾਲੜ ਕਬੂਤਰ ਮਸ਼ਹੂਰ ਹੋਏ। ਦੂਸਰੇ ਉਹਦੇ ਕਬੂਤਰ ਸੀਮੇ ਵਾਲੇ ਮਸ਼ਹੂਰ ਹੋਏ, ਤਾਂ ਹੁਣ ਉਹਨੂੰ ਪਤਾ ਹੋਏਗਾ ਵੀ ਸੀਮੇ ਵਾਲੇ ਕਿਸ ਤਰ੍ਹਾਂ ਕਿਸ ਨਾਂ 'ਤੇ, ਕਿਸੇ ਨਾਂ 'ਤੇ ਆ ਕਿਸੇ ਵਜ੍ਹਾ, ਤਾਂ ਉਹਨਾਂ ਨੂੰ ਪਤਾ ਹੋਏਗਾ। ਅਤੇ ਤੀਸਰੀ ਨਸਲ ਠੱਪ, ਜਿਹਨੇ ਇੱਥੇ ਤਾਂ ਆਪਾਂ ਸਮਝ ਠੱਪ ਦਾ ਅੱਛਾ ਨਹੀਂ ਸਮਝਦੇ, ਲੇਕਿਨ ਉਹ ਕਬੂਤਰ ਠੱਪ ਕੋਈ ਠੱਪ ਦਾ ਹੋਏਗਾ ਨਾ ਜਿੱਤ ਕੇ ਵੀ, ਅਤੇ ਉਹਨਾਂ ਨੇ ਠੱਪ ਠੱਪ ਪਾ ਲਿਆ, ਹੋਰ ਕੋਈ ਠੱਪ ਠੱਪ ਕਰਨ ਵਾਲੇ ਕਬੂਤਰ ਕੋਈ ਬਾਜ਼ੀ ਤਾਂ ਨਹੀਂ ਜਿੱਤਦੇ, ਲੇਕਿਨ ਇਹ ਠੱਪ ਠੱਪ ਕੋਈ ਹੋਰ ਗੱਲ ਲੱਗਦੀ, ਇਸ ਠੱਪ ਠੱਪ 'ਚ ਕੋਈ ਰਾਤ ਲੱਗਦਾ। ਤੀਸਰੇ ਉਸ ਚੌਥੇ ਉਹਦੇ ਸੀ ਬੰਬ, ਇਹ ਉਹਦੀ ਬਰੀਡ ਦਾ ਨਾਂ ਸੀ 1000 ਵਾਲੀ ਬਰੀਡ ਦਾ, ਮਗਰ ਇਹ ਬੰਬ ਤਾਂ ਜਿਹੜੇ ਠੱਪ ਠੱਪ ਵਾਲੇ ਸੀ ਨਾ ਜੀ, ਇਹ ਸਕੇ ਭਾਈ ਸਨ, ਜਿਸ ਤਰ੍ਹਾਂ ਪਾਕਿਸਤਾਨ ਦੇ ਵਿੱਚ ਵਣ ਵਾਲਾ ਅਤੇ ਟਿੱਕੇ ਵਾਲਾ ਸਕੇ ਭਾਈ ਸਨ, ਲੋਕਾਂ ਨੂੰ ਤਾਂ ਨਹੀਂ ਪਤਾ, ਉਹ ਵਣ 'ਚ ਬਹਿ ਗਿਆ ਤਾਂ ਵਣ ਵਾਲਾ ਹੋ ਗਿਆ, ਟਿੱਕੇ ਵਾਲਾ, ਯਾਨੀ ਇਹ ਸਰਦਾਰ ਸਦੀਕ ਦੇ ਕੋਲ ਇੱਕ ਕਬੂਤਰ ਦੋ ਸੀ ਨਾ ਜਿਹੜੇ ਟਿੱਕੇ ਵਾਲਾ ਦਾ ਵਣ ਵਾਲੇ ਸਕੇ ਭਾਈ ਸਨ, ਇਸੇ ਤਰ੍ਹਾਂ ਇਹ ਠੱਪ ਠੱਪ ਅਤੇ ਬੰਬ ਇਸ 1000 ਵਾਲੀ ਬਰੀਡ ਦੇ, ਇਹ ਵੀ ਸਕੇ ਭਾਈ ਸਨ, ਅਤੇ ਇੰਨੀਆਂ ਆਬਾਦੀਆਂ ਜਿੱਤੀਆਂ ਜਿਹੜੀ ਗਿਣਤੀ ਨਹੀਂ ਕੀਤੀ ਜਾ ਸਕਦੀ। ਕੀ ਬਾਤ ਹੈ ਜੀ, ਮਤਲਬ ਕਿ ਜਸਵੀਰ ਬਾਦਲ ਦਾ ਨਾਂ ਉਹਨਾਂ ਦੇ ਇੱਕ ਚੰਗੇ ਉਸਤਾਦ ਔਰ ਇੱਕ ਚੰਗੇ ਕਬੂਤਰਾਂ ਦੀ ਵਜ੍ਹਾ ਤੋਂ। ਹੋਰ ਇੱਕ ਚੀਜ਼ ਜਿਹੜੀ ਮੈਂ ਸਮਝਦਾ ਵੀ ਅਗਰ ਨਾ ਕੀਤੀ ਜਾਏ ਤਾਂ ਇਹ ਸਾਰੀ ਜਸਵੀਰ ਸਿੰਘ ਦੀ ਬਰੀਡ ਨਾ ਮੁਕੰਮਲ, ਬਿਲਕੁਲ ਨਾ ਮੁਕੰਮਲ, ਇਹ ਗੱਲ ਤਾਂ ਮੈਂ ਜ਼ਰੂਰ ਦੱਸਾਂਗਾ, ਕਿਉਂਕਿ ਇਹ ਵੀ ਇੱਕ ਗਰੀਬ ਆਦਮੀ ਦੇ ਕਹਿ ਲਓ, ਮੈਂ ਤਾਂ ਕਹਾਂਗਾ ਗਰੀਬ ਹੀ ਹੋਏਗਾ, ਸੁੱਖਣ ਵਾਲਾ ਇੱਕ ਗਾਓਂ ਫਰੀਦਕੋਟ ਦੇ ਵਿੱਚ ਪੰਜਾਬ 'ਚ, ਸੁੱਖਣ ਵਾਲਾ, ਸੁੱਖਣ ਵਾਲਾ ਜੀ, ਠੀਕ ਹੈ ਜੀ। ਉੱਥੇ ਇੱਕ ਪ੍ਰੀਤੂ ਨਾਮੀ ਖਿਲਾੜੀ ਦੇ ਕੋਲ ਇੱਕ ਮਾਦੀ ਸੀ ਸਫੈਦ ਕਬੂਤਰੀ ਜ਼ਰਦ ਅੰਕ ਦੀ, ਜਿਹਨੂੰ ਅਸੀਂ ਖੱਟੀ ਅੱਖ ਵੀ ਕਹਿ ਦਿੰਦੇ, ਖੱਟੀ ਅੱਖ, ਯਾਨੀ ਕਿ ਚੱਕਦਾ, ਮੈਂ ਤੁਹਾਨੂੰ ਤਫਸੀਲ ਦੱਸੀ ਆ। ਹਾਂਜੀ ਬਿਲਕੁਲ ਜੀ, ਕਿ ਸੁੱਖਣ ਵਾਲਾ ਫਰੀਦਕੋਟ ਪੰਜਾਬ ਦੇ ਵਿੱਚ ਚੱਕ ਸੀ, ਅਤੇ ਪ੍ਰੀਤੂ ਨਾਂ ਸੀ ਉਹਦਾ, ਪ੍ਰੀਤੋ ਸ਼ਿਕਾਰੀ ਦਾ, ਉਹਦੇ ਕੋਲ ਇੱਕ ਮਾਦੀ ਸੀ ਸਫੈਦ ਕਬੂਤਰੀ ਜ਼ਰਦ ਅੱਖ ਦੀ, ਉਹ ਜਸਵੀਰ ਸਿੰਘ ਬਾਦਲ ਨੇ ਉਹਦੇ ਕੋਲੋਂ ਵੀ ਲਈ ਸੀ ਕਬੂਤਰੀ, ਖਰੀਦੀ ਸੀ ਉਹ ਕਬੂਤਰੀ, ਜਿਹੜੇ ਜਿਹੜੇ ਬਰੀਡ 'ਚ ਸਰਦਾਰ ਜਸਵੀਰ ਸਿੰਘ ਬਾਦਲ ਨੇ ਉਹਨੂੰ ਯੂਜ਼ ਕੀਤਾ, ਇਸਤੇਮਾਲ ਕੀਤਾ, ਬਰੀਡ ਕੀਤਾ, ਉਹਨਾਂ ਨੇ ਸੋਨਾ ਪੈਦਾ ਕੀਤਾ ਉਸ ਮਾਦੀ ਨੇ। ਉਹ ਮਾਦੀ ਜਿਸ ਨਸਲਾਂ ਲੱਗੀ, ਇਹ ਨਹੀਂ ਕਿ 1000 ਵਾਲੇ ਨਾਲ ਹੀ, ਹੋਰ ਵੀ ਸਰਦਾਰ ਜਸਵੀਰ ਸਿੰਘ ਨੇ ਜਿਹਨਾਂ ਕਬੂਤਰਾਂ ਨਾਲ ਮਲਾਈ ਨਾ ਜੀ, ਉਹਨਾਂ ਨੇ ਵੀ ਕਬੂਤਰਾਂ ਨੇ ਕੋਈ ਨਾਂ ਰੋਸ਼ਨ ਨਹੀਂ ਕੀਤਾ, ਫਿਰ ਲੀਡ ਨਾਲ ਉਹਨਾਂ ਨੇ ਮੁਕਾਬਲੇ ਜਿੱਤੇ। ਉਹ ਬੜੀ ਕੋਈ ਲਾਜਵਾਬ ਮਾਦੀ ਸੀ, ਉਸ ਮਾਦੀ ਦਾ ਵੀ ਸਾਨੂੰ ਤਾਂ ਤਾਣਾ ਪੇਟਾ ਅੱਗੇ ਪਿੱਛੇ ਨਹੀਂ ਪਤਾ ਕਿ ਪ੍ਰੀਤੂ ਨੇ ਮਾਦੀ ਉਹ ਕਿੱਥੋਂ ਲਈ ਸੀ, ਇਹ ਇਲਮ 'ਚ ਨਹੀਂ। ਹੁਣ ਦੇਖੋ ਨਾ ਜੀ, ਜਿਹੜਾ ਸਰਦਾਰ ਜਸਵੀਰ ਸਿੰਘ ਦਾ ਸ਼ਿਮਲਾ ਅੱਜ ਵੀ ਉੱਚਾ, ਉਹ ਫੌਤ ਹੋ ਚੁੱਕੇ ਨੇ ਉਹਨਾਂ ਦੇ, ਦੇਖੋ ਨਾ ਜੀ, ਉਹਨਾਂ ਦੇ ਮੇਰੇ ਕੋਲ ਫੌਤ ਹੋਣ ਦੀ ਤਾਰੀਖ ਵੀ ਹੈ, ਉਹ 19 ਅਪ੍ਰੈਲ 2016 'ਚ ਫੌਤ ਹੋਏ ਨੇ, 19 ਅਪ੍ਰੈਲ 2016 'ਚ, ਮਗਰ ਅੱਜ ਵੀ ਉਹ 1000 ਵਾਲੇ ਕਬੂਤਰ ਜਾਂ ਉਹਨਾਂ ਦੇ ਬਰੀਡ ਜਿਹੜੇ ਕੀਤੇ ਕਬੂਤਰ ਨਸਲਾਂ ਅੱਜ ਵੀ ਉਹ ਹਿੰਦੁਸਤਾਨ 'ਚ ਰਾਜ ਕਰ ਰਹੀਆਂ ਨੇ, ਰਾਜ ਸਮਝਦੇ ਹੋ ਉਸਤਾਦ ਜੀ, ਉਹ ਉਹਨਾਂ ਦਾ ਡੰਕਾ ਵੱਜ ਰਿਹਾ, ਉਹਨਾਂ ਦੇ ਕਬੂਤਰਾਂ ਦਾ ਨਾਂ ਲੈ ਕੇ ਲੋਕ ਉੱਥੇ ਬਿਜ਼ਨਸ ਬਣਾਈ ਬੈਠੇ ਚੜ੍ਹਦੇ ਪੰਜਾਬ 'ਚ। ਜੀ ਹਾਂ ਜੀ, ਹੁਣ ਦੇਖੋ ਨਾ ਜੀ, ਮੈਂ ਤਾਂ ਇਸ ਵਾਸਤੇ ਕਾਫੀ ਗੱਲਾਂ ਐਸੀਆਂ ਜਿਹੜੀਆਂ ਮਤਲਬ ਇਹ ਵੀ ਉਹਨਾਂ ਦੇ ਪਾਈਆਂ। ਅੱਛਾ, ਦੇਖੋ ਨਾ ਜੀ, ਹੁਣ ਜਿਹੜਾ ਤੁਸੀਂ ਉਹਨਾਂ ਦੇ ਤਾਂ ਹੈ ਨਾ, ਉਹਨਾਂ ਜਿਹੜਾ ਭਾਈ ਮਨਮੋਹਨ ਸਿੰਘ ਸੀ, ਉਹਨੂੰ ਮੋਹਨੀ ਸਿੰਘ ਦੇ ਨਾਂ ਤੋਂ ਪੁਕਾਰਦੇ ਸੀ। ਉਹ ਐਡਾ ਮੁਖੀਰ ਸੀ ਕਿ ਗਰੀਬਾਂ ਨੂੰ ਲੱਭਦਾ ਫਿਰਦਾ ਹੁੰਦਾ ਸੀ ਕਿ ਯਾਰ ਕੋਈ ਬੱਚੀ ਕਿਸੇ ਦੀ ਵਿਆਹੁਣ ਵਾਲੀ ਹੈ, ਦੱਸੋ ਕਿਸੇ ਦਾ ਘਰ ਨਹੀਂ ਹੈ ਤਾਂ ਮੈਨੂੰ ਦੱਸੋ ਬਣਾ ਕੇ ਦਿਆ, ਅਤੇ ਯਾਰ ਉਹਨਾਂ ਦਾ ਜ਼ਿਕਰ ਨਾ ਕੀਤਾ ਜਾਏ ਅਤੇ ਸ਼ੌਕ ਨਾ ਜ਼ਿਆਦੀ ਹੈ। ਅੱਛਾ ਇਨਸਾਨ ਹੋਣਾ ਬਹੁਤ ਬੜੀ ਅਹਿਮੀਅਤ ਆ, ਅੱਲਾਹ ਦੀ ਨਜ਼ਰ 'ਚ ਅੱਛੇ ਇਨਸਾਨ ਦੀ ਬੜੀ ਵੈਲਿਊ, ਬੜੀ ਕਦਰ ਆ, ਅਤੇ ਮੁਆਸ਼ਰੇ 'ਚ ਵੀ ਕਦਰ ਆ, ਦੌਲਤਮੰਦ ਹੋਣਾ ਕੋਈ ਬੜੀ ਗੱਲ ਨਹੀਂ,
दौलतमंद बड़े बड़े मुखैर होना एक इंसानियत है, एक इंसानियत है। मोहन सिंह जड़ा सी वो जसबीर सिंह थोड़ा जहा सख्तबीर के मालिक सन, है इंसान भी बहुत बड़े से, तो मोहन सिंह जड़े से भाई वो इंतहाई नरम मिजाज बंदे सर, किसी ने को कह भी ले माड़े बंदे ने तो बर्दाश्त की, जिन्ना क जसबीर इन्होंने भाई मोहन सिंह ने मतलब जो खिदमात की ना हिंदुस्तान दे विच, कि मैं कहना कि ओदी को मिसाल नहीं मिलती कि सन 77 तो लैके सन 1980 तक इस राजस्थान च वह चक बादल जड़ा वो तामीर हुंदा रहा सी, जो बंदे मुक गए ना जी कि सानू हुण साढ़े बन गए साढ़े सानू जगह भी मिल गई मकान भी तमीर हो गए, जे उदों मनमोहन सिंह बादल ने खामोश हूँ वो चक एक मौजे अख्तियार च कर चुका वो राजस्थान च चक ओदा ना चक बादल है चक बादल इन्हां दे ही खानदान तो जी किया गया। क्या बात है। अच्छा हूँ जेड़े दोनों भाइयों की जिन्हों की जी शख्सियत किसी ऐसी मतलब इन तारीख इतनी शख्सियत शायद उस जमाने कोई होर हो गई ना बस मुख्तसर गल मतलब बहुत अच्छी शख्सियत मालिक जी हाँ मनमोहन सिंह से इन्हों के जेडे उस्ताद से ये लाल बाई गांव ये भी राजस्थान से सरदार मुढ़ सिंह के शागिर्द से उन्होंने भाई सरदार मोहन सिंह मोहनी क्योंकि फैले कबूतर उदों जिस वे सरदार जसबीर सिंह सन 1900 ने तमाम कबूतर ने जोड़े मेरी नज़र चे मेरी दन है इलम च भी सन 1985 उन्होंने शौक न खैरबाद किया तो वो अपने तमाम नसलें तमाम ब्रीड अपने भाई मनमोहन सिंह देती है उस मनमोहन सिंह तो फिर जोड़े बंदे लैके कबूतर गए ना जी उन्होंने मुस्तफीद होए ने उतों ही कबूतर जोड़े है जोड़े ना जी मनमोहन मनमोहन सिंह तो लैके कौन कौन गए ये बंद मतलब एक कहानी आ कि अपना जी मैं लिखी सी कहानी मैं वो तुम थोड़ी जी जिहड़े जिहड़े बंदे लै के गए उन्हां दे मतलब के नाम भी तुसीं लिखे मेरे को लिखे है जी सारे कि जिहड़े बंदे ने अज बंदे दा हिंदुस्तान दे बहुत बड़े कबूतरबाज ने जी जिन्हां कोले कबूतर गए वह भी वड्डे कबूतरबाज बन गए इसे तरह ही है जी जिन्हां दे कोल ब्रीडां जिन्हां ने सांभियां ने हाँ जी या जिन्हां ने कि महफूज कर लईआं कि उन्हां दे नाम ते हुण तक मौजूद ने। चलो आ जड़े कबूतर ने जी हजार वाले तन्ने वाले नए किले वाले होर भी कई नस्ल ऐसियाँ ये तो मैं ना मेन कबूतर हजार वाले मेन तन्ने वाले मेन नए किले वाले मेन ये मशहूर कबूतर ऐसे इंडिया च ये सारे सरदार जसबीर सिंह बादल की ब्रीड किए कबूतर सन जेड़े ओदे भाई ने फिर अपने दो साहबाब न जिसे दिते ना जी फिर ये कबूतर फैले ने हूँ वैसे बेशुमार लोगों के कोल कबूतर मौजूद आ जेड़े कि मतलब ये भी अपना जिन्होंने फिर अगां एक कबूतर फिर इस्तेमाल किए इन्हें मैं वैसे वो बड़ा पूरा लिखा सी कि बंदे कौन कौन लैके आए थे जेडे। अच्छा हूँ देखो जिस के सन 1985 सरदार जसबीर सिंह ने इस शौक खत्म किया तो उन्होंने तमाम अपने ब्रीड किए कबूतर अपने भाई मनमोहन सिंह देते मनमोहन सिंह तो भाई साहब बच्चू वाले गाँव हाँ वो भी लैके गए पुच्चू वाला और एक कबूतर पुनू पुलर वाले पुलर वाला ये पुनू पुलर वाले भी भाई साहब तो लैके गए तो रोडा नए किले वाला ये भी भाई साहब तो लैके गए और जेडे कबूतर महराज दे तन्ने वाले महराज तन्ने का सी ये कबूतर भी मनमोहन सिंह ने जेडे दिते छोटू भाई नू भाई साहब उस भाई साहब ने एक कबूतर फिर इन्होंने लोगों को दिते तो एक कबूतर फिर अज जो हूँ कहमदाम एक कबूतर इस तरह बने से कि वड्डी हिस्ट्री है हाँ जी हूँ एक कबूतर देखो ना जी मैं सही चढ़ते पंजाब वाले बहुत सारे लोगों ना मैं मतलब कि मेरा है उन्होंने गपशप धन्ने वाला बहुत ज़्यादा इस्तेमाल किया जाता नाम हज़ार वाला बहुत ज़्यादा इस्तेमाल किया जाता मीरा वाले जंटे वाले पुनू वाले कबूतर काले चिन्ने इस्तेमाल की जाती है मैं दसा हूँ जनता जरा वो हजे भी या तो 75 साल उम्र हाँ जी बिल्कुल है जी। अच्छा ओदे ओदी ब्रीड जी मुकाबले इन्होंने रही अज तक हाँ कि उन्हों का बड़ा एक मशहूर कबूतर लुडन हाँ जी बहुत हूँ तो हिंदुस्तान सब पता उस कबूतर का लुडन कबूतर एक ओदा कबूतर बीठ वाला वो बीठ वाला उन्होंने तो कहते कि वो बिठ वाली जगह पर कलफ लगी होंगी सी तो बीठ वाले ना तो मशहूर से ये दोनों कबूतर 15-15, 16-16 दड़े कले जीते सन एक कबूतर जनता एक कि जनता वाला जरा सरदार जसबीर सिंह कहरे पैसे लाने का आदि से। अच्छा फिर इन्हों
जनता आलम वाला भी एक बहुत बड़ा खिलाड़ी मनिया जाता, उन्हों का एक ही शागिर्द होया मूसी मूलिया वाला, मूसी मूसी मूलिया, मूलिया मूलिया वाला भी एक गाँव आ जितों का मूसी रहने वाला सी, असल नाम से गुरकमल जीत, गुरकमल जीत, गुरकमल जीत नाँ से उन्होंने, तो मूसी का ना तो मशहूर से मूलिया वाला चक से उन्होंने, ऑस्ट्रेलिया का उस्ताद है जी। हाँ अच्छा जी, हाँ जी राज आस्ट्रेलिया का उस्ताद। अच्छा हूँ देना जी मूसा मूसी के ना तो मशहूर सी, तो हूँ भी वो शौक करता चौको चुमांदर तंदुरुस्त, हाँ जी उम्र 75 साल है। अच्छा चंडीगढ़ वाली साइड ते टूर्नामेंट जी हर दफा सारी शौक बुड्ढे भी तेरे ना आउंदे हूँ देखना जी। सच्ची है जी, एक बड़ी मशहूर गल है कि एक बंगा बंगा वाली पिंड है, बंगा वाली हाँ जी, जिथे हर साल एक बहुत अच्छा दड़ा उड़ता। क्या बात है जी, बंगा वाली दड़ा सी, बंगा वाली ते गेड़ियां दी वारी च, गेड़ियां दी वारी जनते दी कबूतरी दूसरे गांव चली गई किसी दी, ओ तो तुर गई मतलब के अपने घरों, हाँ जनते दे घरों कबूतरी उहदी वारी वाली किसी होर पिंड चली गई, उत्थे शाम नूं बिठा के लियांदी नागा दे के उस बंगे वाली जबारी छड्डी, सारे उस्ताद मौजूद सी उहदे जनते ने ओ कबूतरी बहुत लीड ने जित के रात नूं बैठी नहीं। क्या बात, जनते दे भी चुके रिकॉर्ड दे बनाए ना, चूंकि जसवीर सिंह बादल नाल अगर कह रहे पैसे हर जगह लकारदा सी, तो फिर वो भी बहुत बड़ा खिलाड़ी सी, उनके बारे भी गल करनी जरूरी है, जरूरी ज्यादा हरीफ की गल करनी जरूरी है। इस वास्ते ने जी ਜਿਵੇਂ ਆਪਣੇ ਇੱਥੇ ਦੀਪਾਲਪੁਰ ਸ਼ੌਕ ਸਰਦਾਰ ਸਾਹਿਬ ਕਰਾਉਂਦੇ ਸੀ, ਪਿੰਡ ਦੇ ਵਿੱਚ ਹਰ ਤਰ੍ਹਾਂ ਇੱਕ ਮੇਲੇ ਤਰ੍ਹਾਂ ਦਾ ਸ਼ੌਕ ਹੁੰਦਾ ਸੀ, ਇਹ ਇਹਨਾਂ ਦੇ ਜਸਵੀਰ ਸਾਹਿਬ ਦੇ ਬਾਦਲ ਸਾਹਿਬ ਦੇ ਕੋਈ ਜ਼ਮਾਨੇ ਦੀ ਕੋਈ ਇਸ ਤਰ੍ਹਾਂ ਦੀ ਗੱਲ ਹੈ, ਕੋਈ ਬਹੁਤ ਬੜਾ ਦੜਾ ਹੋਇਆ ਹੋਵੇ ਜਾਂ ਕੋਈ ਨਹੀਂ? ਉੱਥੇ ਤਾਂ ਦੇਖੋ ਜੀ ਮੈਂ ਤੁਹਾਡੀ ਸਮਝ ਕੇ ਕਰਨਾ ਕਿ ਵਾਕਈ ਕੋਈ ਸ਼ੱਕ ਨਹੀਂ, ਹਿੰਦੁਸਤਾਨ ਦੇ ਵਿੱਚ ਤਾਂ ਸਾਰਿਆਂ ਚੱਕਾਂ ਦੇ ਵਿੱਚ ਹੀ ਮਤਲਬ ਇਹ ਹੈ ਵੀ ਬੜੇ ਬੜੇ ਦੜੇ ਉੱਡਦੇ ਸਨ, ਲੇਕਿਨ ਜਿਹੜੇ ਮਖਸੂਸ ਸ਼ੱਕ ਨੇ ਹਿੰਦੁਸਤਾਨ 'ਤੇ ਜਿੱਥੇ ਜਿੱਦਾਂ ਆਪਾਂ ਕਹਿੰਦੇ ਹਾਂ ਫਲਾਂ ਦੜਾ ਬੜਾ ਮਸ਼ਹੂਰ ਆ, ਉਹਦੇ 'ਚ ਮੈਮੂਆਣਾ ਇੱਕ ਚੱਕ ਸੀ, ਉਹਦੇ 'ਚ ਬੜੇ ਦੜੇ ਉੱਡਦੇ ਸਨ, ਬੜੇ ਬੇਮਿਸਾਲ ਦੜੇ ਉੱਡਦੇ ਸਨ। ਫਰੀਦਕੋਟ ਦੇ ਕਿੰਗਰੀ ਇਹਦੇ 'ਚ ਬੜੀਆਂ ਬਾਦੀਆਂ ਦੜੇ ਉੱਡਦੇ ਸੀ। ਅੱਛਾ ਹੁਣ ਜਿਹੜੀ ਸਰਦਾਰ ਜਸਵੀਰ ਸਿੰਘ ਦੀ ਇੱਕ ਮਸ਼ਹੂਰ ਬਾਦੀ ਆ ਜਿਹੜਾ ਹੁਣ ਵੀ ਜ਼ਿਕਰ ਆ, ਉਹ ਮੋੜ ਦੀ ਬਾਦੀ ਸੀ, ਉਹ ਕਿੰਗਰੀ ਉੜੀ ਸੀ ਮੋੜ ਵਾਲੀ, ਉਹ ਸਰਦਾਰ ਜਸਵੀਰ ਸਿੰਘ ਲੀਡ 'ਚ ਦੂਸਰੇ ਦਿਨ ਬੜੀ ਲੀਡ ਨਾਲ ਜਿੱਤੇ ਸੀ, ਤਮਾਮ ਹਿੰਦੁਸਤਾਨ ਦੇ ਖਿਲਾੜੀ ਉਸ ਬਾਦੀ 'ਚ ਮੌਜੂਦ ਸੀਗੇ, ਕਿੰਗਰੀ ਪਿੰਡ ਸੀ। ਅੱਛਾ ਫਿਰ ਸ਼ੇਰਕੋਟ ਜਗਰਾਓਂ ਇਹ ਵੀ ਇੱਥੇ ਬੜੇ ਦੌੜੇ ਉੱਡਦੇ ਸਨ। ਫਿਰ ਆਪਣਾ ਬੰਗਾਂ ਵਾਲੀ ਬੁੱਚੂ ਇਹ ਚੱਕਾਂ ਦੇ ਵਿੱਚ ਦੜੇ ਹਜੇ ਵੀ ਉੱਡਦੇ ਨੇ, ਤਾਂ ਉਦੋਂ ਵੀ ਉੱਡਦੇ ਸੀ, ਲੇਕਿਨ ਵਾਕਈ ਤਾਂ ਹਿੰਦੁਸਤਾਨ ਦੀ ਤਾਰੀਖ ਦੇਖੀ ਤਾਂ ਬਹੁਤ ਐਸੇ ਚੱਕ ਨੇ ਜਿਹੜੇ ਅਸੀਂ ਨਾਂ ਨਹੀਂ ਲੈ ਸਕਦੇ, ਲੰਬੀ ਚੌੜੀ ਕਹਾਣੀ। ਤਾਂ ਹੁਣ ਤਾਂ ਜਿਹੜੇ ਭਾਈ ਨੇ ਬੈਠੇ ਨੇ ਜੀ ਜੀ, ਇਹਨਾਂ ਨੇ ਤੁਹਾਨੂੰ ਸਵਾਲ ਕੀਤਾ, ਇਹਨਾਂ ਦਾ ਤਾਰਫ ਕਰਾਓ ਵੀ ਇਹ ਕੌਣ ਨੇ ਜਿਹੜੇ ਭਾਈ ਹੋਰੇ ਬੈਠੇ ਨੇ ਸਾਡੇ ਨਾਲ? ਇਹ ਅਵਾਣ ਕੌਮ ਦਾ ਤਲਕ ਇਹਨਾਂ ਦਾ, ਹਾਂਜੀ ਮਲਕ ਕੁੱਕੂ ਦੇ ਨਾਂ ਤੋਂ ਮਸ਼ਹੂਰ ਨੇ, ਬੂਰੇਲ ਸਾਡੇ ਸ਼ਾਗਿਰਦ ਨੇ ਮਾਸ਼ਾਅੱਲਾ, ਅਤੇ ਸ਼ੌਕ ਦੇ ਮਾਮਲੇ ਦੇ ਵਿੱਚ ਇਹ ਵੀ ਆਪਣੇ ਅੱਛੇ ਖਿਲਾੜੀ ਇਹਦਾ ਸ਼ੁਮਾਰ ਹੁੰਦਾ, ਲੇਕਿਨ ਮੋੜ ਦੇ ਮਾਮਲੇ 'ਚ ਹਾਂਜੀ ਮੈਂ ਇਹਨਾਂ ਦੀ ਰਹਿਬਰੀ ਕੀਤੀ ਜਿਹੜਾ ਹੁਣ ਮੁਕੰਮਲ ਤੌਰ 'ਤੇ ਜਿਸ ਹੱਦ ਤੱਕ ਖੇਲ ਆ ਇਹ ਤਾਂ ਮੈਂ ਕਦੀ ਬੜਾਈ ਕਰਦਾ ਨਹੀਂ ਹੁੰਦਾ, ਮੋੜ ਦੀ ਬਾਜ਼ੀ ਦੇ ਵਿੱਚ ਇਨਸ਼ਾਅੱਲਾ ਉਮੀਦ 'ਤੇ ਹੁੰਦੇ ਨੇ ਵੀ ਆਪਾਂ ਜਿੱਤਾਂਗੇ, ਉਮੀਦ 'ਤੇ ਅਤੇ ਜਿੱਤ ਵੀ ਨੇ, ਅੱਲਾ ਪਾਕ ਕਾਮਯਾਬੀ ਵੀ ਦਿੰਦਾ, ਅਤੇ ਬਾਕੀ ਹਰ ਚੀਜ਼ ਨੂੰ ਇਹ ਵੀ ਸਮਝਦੇ ਨੇ, ਹਰ ਬਾਜ਼ ਨੂੰ ਸਮਝਦੇ ਨੇ, ਅਤੇ ਪੂਰੇ ਮੁਕੰਮਲ ਤੌਰ 'ਤੇ ਮੁਕੰਮਲ ਕਬੂਤਰਬਾਜ਼ ਨੇ। ਕੀ ਬਾਤ ਹੈ, ਹੋਰ ਕੋਈ ਗੱਲ ਹੈ ਤਾਂ ਪੁੱਛੋ ਜੀ। ਮੈਂ ਬਿਲਕੁਲ ਪੁੱਛਦਾ ਜੀ, ਅਤੇ ਛੋਟੇ ਭਾਈ ਦਾ ਵੀ ਤਾਰਫ ਕਰਾ, ਇਹ ਬਰਖੁਰਦਾਰ ਇਹਨਾਂ ਦੇ ਭਤੀਜੇ ਨੇ, ਮੇਰੇ ਭਤੀਜੇ, ਅਤੇ ਉਹ ਨਾਲ ਆ ਗਏ, ਨਾਲ ਆ ਗਏ ਤਾਂ ਫਿਰ ਇਹ ਵੀ ਫਸ ਗਿਆ ਤਾਂ ਵੈਸੇ ਬੈਠੇ ਨੇ। ਅੱਛਾ ਸਤਾ ਜੀ, ਮਾਸ਼ਾਅੱਲਾ ਇਹ ਬਹੁਤ ਅੱਛੀ ਤਰੀਕੇ ਦੇ ਨਾਲ ਤੁਸੀਂ ਪੂਰੀ ਤਫਸੀਲ ਦੱਸੀ ਜਸਵੀਰ ਸਿੰਘ ਬਾਦਲ ਦੇ ਮੁਤਲਕ ਜੀ ਜੀ, ਮਤਲਬ ਕਿ ਉਹਨਾਂ ਦੇ ਅੱਗੇ ਮੁਕਾਬਲੇ ਕਿੰਨਾ ਨਾ ਹੁੰਦੇ ਰਹੇ, ਕਿਹੜੀ ਨਸਲ ਉਹਨਾਂ ਦੀ ਉੱਡਦੀ ਰਹੀ, ਫਿਰ ਉਹਨਾਂ ਦੇ ਉਸਤਾਦ ਦੇ ਬਾਰੇ, ਫਿਰ ਵੱਡੇ ਦੜੇ ਵੀ ਦੱਸੇ ਤੁਸੀਂ, ਫਿਰ ਉਹਨਾਂ ਦੇ ਹਰੀਫ ਦੇ ਬਾਰੇ ਵੀ ਦੱਸਿਆ, ਮਾਸ਼ਾਅੱਲਾ ਬੜੀ ਸੋਹਣੀ ਗੁਫ਼ਤਗੂ ਹੋਈ ਹੈ ਜੀ ਜਸਵੀਰ ਸਿੰਘ ਬਾਦਲ ਦੇ ਬਾਰੇ 'ਤੇ, ਔਰ ਇਹ ਜਿਹੜੇ ਦੋ ਸਹਿਬਾਬ ਨੇ ਸਾਡੇ ਵੇਖਣ ਵਾਲੇ ਬਹੁਤ ਜ਼ਿਆਦਾ ਮਹਿਸੂਸ ਵੀ ਹੋਣਗੇ, ਔਰ ਮਾਸ਼ਾਅੱਲਾ ਔਰ ਇਹ ਆਪਣੀ ਸਟੇਸ਼ਨ ਅੱਗੇ ਵੀ ਬੜੀ ਅੱਛੀ ਆਈ ਸੀ, ਪੱਚਰਮਲ ਮਤਲਬ ਕਿ ਕਿਸ਼ਨ ਸਿੰਘ ਦੇ ਮੁਤਲਕ ਜਿਹੜੀ ਆਪਾਂ ਗੁਫ਼ਤਗੂ ਕੀਤੀ ਸੀਗੀ, ਅਤੇ ਅੱਜ ਇਹਨਾਂ ਦੇ ਮੁਤਲਕ ਹੋਈ ਆ, ਔਰ ਮਾਸ਼ਾਅੱਲਾ ਬੜੀ ਸੋਹਣੀ ਹੋਈ ਆ, ਅਤੇ ਇੱਦਾਂ ਹੀ ਆਪਾਂ ਉਸਤਾ ਜੀ ਪੁੱਛਦੇ ਦੱਸਦੇ ਰਹਾਂਗੇ, ਕੁਝ ਸਵਾਲਾਤ ਹੋਰ ਵੀ ਨੇ ਇਸ ਤੋਂ ਹਟ ਕੇ ਜੀ। ਜੀ ਵੈਸੇ ਤਾਂ ਮੈਂ ਸਮਝਦਾ ਅੱਜ ਜਸਵੀਰ ਸਿੰਘ ਤੋਂ ਹਟ ਕੇ ਕੋਈ ਸਵਾਲ ਕੋਈ ਮੁਕਤਸਰ ਜਿਹਾ ਕਰ ਲਿਆ ਜਾਏ, ਕਿਉਂਕਿ ਇੱਕ ਬਹੁਤ ਬੜੇ ਅਜ਼ੀਮ ਇਨਸਾਨ, ਹਾਂਜੀ
ਜਿਹੜੇ ਕਿ ਹਿੰਦੁਸਤਾਨ ਦੇ ਐਸੇ ਇਨਸਾਨ ਮੁਸਲਮਾਨ 'ਚ ਹੋਣ ਭਾਵੇਂ ਕਿਸੇ ਹੋਰ ਮਜ਼ਹਬ 'ਚ ਹੋਣ, ਜਿਹੜੇ ਗਰੀਬ ਪਰਵਰ ਹੋਣ ਨਾ ਜੀ, ਉਹਨਾਂ ਦਾ ਜ਼ਿਕਰ ਲੈਣਾ ਸਾਡੀ, ਮੈਂ ਸਮਝਦਾ ਮੁਸਲਮਾਨ ਦੀ ਮੁਸਲਮਾਨ ਨੂੰ ਫਖਰ ਕਰਨਾ ਚਾਹੀਦਾ ਇਸ ਬਾਤ 'ਤੇ ਕਿ ਅਗਰ ਕੋਈ ਅਗਰ ਕੋਈ ਗੈਰ ਮੁਸਲਮ ਵੀ ਹੈ ਔਰ ਉਹ ਬੰਦਾ ਮੁਖੈਰ ਆ ਔਰ ਬੰਦਾ ਗਰੀਬ ਪਰਵਰ ਆ ਤਾਂ ਮੈਂ ਸਮਝਦਾ ਉਹਦਾ ਜ਼ਿਕਰ ਵੀ ਇਸ ਤਰ੍ਹਾਂ ਕਰੋ ਜਿੱਦਾਂ ਮੁਸਲਮਾਨ ਦਾ। ਬੜੀ ਸੋਹਣੀ ਗੱਲ। ਹੋਰ ਗੱਲ ਦੱਸੋ ਕੋ ਜਿਹੜੀ ਸਿੰਪਲ ਹੈ ਉਸਤਾਦ ਜੀ। ਜਰਨੈਲ ਸਿੰਘ ਜਿਹੜਾ ਕਿ ਪਿੰਡ ਕਾਨੇਵਾਲੀ ਦੇ ਫਰੀਦਕੋਟ ਜੀ, ਕਾਨੇਵਾਲੀ ਫਰੀਦਕੋਟ ਦਾ ਜੀ, ਜਿਨ੍ਹਾਂ ਦੇ ਸ਼ਾਗਿਰਦ ਸੀਗੇ ਕਮਰਦੀਨ ਜੀ, ਜਿਹੜਾ ਕਿ ਪਾਕਿਸਤਾਨ ਦੇ ਵਿੱਚ ਜੀ ਅੱਜ ਸ਼ਾਹ ਜੱਕੇ ਬੈਠੇ ਸੀ, ਕਮਰਦੀਨ ਦੇ ਮੋੜ ਦੇ ਮੁਤਲਕ ਬੜੀ ਮਤਲਬ ਕਿ ਪ੍ਰਚਾਰ ਆ ਸਾਡੇ ਲਹਿੰਦੇ ਪੰਜਾਬ ਦੇ ਵਿੱਚ ਵੀ, ਜ਼ਿਆਦਾਤਰ ਲੋਕ ਕਮਰਦੀਨ ਦਾ ਮੋੜ ਹੀ ਇਸਤੇਮਾਲ ਕਰਦੇ ਜੀ ਜੀ, ਇਸ ਤੋਂ ਇਲਾਵਾ ਬਾਕੀ ਮੋੜ ਘੱਟ ਇਸਤੇਮਾਲ ਹੁੰਦੇ, ਇਹ ਜ਼ਿਆਦਾ ਹੁੰਦੇ। ਇਹਦੇ ਬਾਰੇ ਤਾਂ ਗੱਲਬਾਤ ਹੁੰਦੀ ਆ, ਲੇਕਿਨ ਇਹਦੇ ਨਾਲ ਜਿਹੜੀ ਦੇਸੀ ਗੋਲੀ ਲੱਗਦੀ ਆ ਉਹਦੇ ਬਾਰੇ ਤੁਸੀਂ ਕੀ ਕਹਿੰਦੇ? ਮੈਂ ਗੁਜ਼ਾਰਿਸ਼ ਕਰਾਂ ਜੀ, ਇਸ ਅੱਜ ਮੈਂ ਹਕੀਕਤ ਤੁਹਾਨੂੰ ਦੱਸਾਂਗਾ ਮੋੜ ਦੇ ਬਾਰੇ 'ਚ। ਦਰ ਹਕੀਕਤ ਇਹ ਜਿਹੜਾ ਮੋੜ ਆਪਾਂ ਦੇ ਰਹੇ ਨੇ ਇਸਤੇਮਾਲ ਕਰ ਰਹੇ ਹਾਂ, ਜਰਨੈਲ ਸਿੰਘ ਦਾ ਜਾਂ ਸਰਦਾਰ ਸਦੀਕ ਦਾ ਜਾਂ ਉਸਤਾਦ ਦੁੱਲੇ ਦਾ ਜਾਂ ਦੀਗਰ ਕਿਸੇ ਹਿੰਦੁਸਤਾਨ ਦੇ ਉਸਤਾਦ ਦਾ, ਇਹ ਅਸਲ ਮੈਂ ਮੋੜ ਹੁੰਦੇ ਹੀ ਸਰਦੀ ਦੇ ਸੀ, ਮਤਲਬ ਕਿ ਸਿਆਲੇ ਦੇ, ਸਿਆਲ ਦੇ, ਕਿਉਂਕਿ ਸਿਆਲ ਦੇ 'ਚ ਉਸਤਾਦ ਲੰਬੀਆਂ ਬਾਦੀਆਂ ਦੋ ਦੋ ਮਹੀਨੇ ਤਿੰਨ ਤਿੰਨ ਮਹੀਨੇ ਪਾਕਿਸਤਾਨ 'ਚ ਵੀ ਹਾਰ ਜਿੰਦ ਨਹੀਂ ਹੁੰਦੀ ਸੀ, ਪਾਕਿਸਤਾਨ 50 ਦਿਨ ਤੱਕ ਤਾਂ ਰਿਕਾਰਡ ਹੈ ਨਾ ਬੂਰੇ ਵਾਲੇ 'ਚ, ਪਾਕਿਸਤਾਨ 'ਚ ਨਹੀਂ, ਮੈਂ ਬੂਰੇ ਵਾਲੇ ਸ਼ਹਿਰ ਦੀ ਬਾਤ ਕਰਦਾ, ਇੱਥੇ 50 ਦਿਨ ਤੱਕ ਕਬੂਤਰ ਦੀ ਬਾਰਿਸ਼ ਨੇ ਹਾਰ ਜਿੱਤ ਕਰਾਈ ਸੀ, ਮੁਮਕਿਨ ਨਾਲ ਲੰਬਾ ਉੱਡ ਜਾਂਦੇ। ਹਾਂਜੀ, ਇੱਦਾਂ ਹਿੰਦੁਸਤਾਨ 'ਚ ਵੀ ਨਾ ਪੁਰਾਣੇ ਉਸਤਾਦਾਂ ਦਾ ਬੈਨ ਸਰਦੀਆਂ ਨੂੰ, ਇਹਨਾਂ ਦਾ ਸ਼ੌਕ, ਇਹ ਮੋੜ ਦਾ ਸ਼ੌਕ ਜਿਹੜਾ ਅਤੇ ਉਦੋਂ ਤਿੰਨ ਤਿੰਨ ਮਹੀਨੇ ਜਾਰੀ ਰਹਿੰਦਾ ਸੀ, ਉਹ ਜਿਹੜਾ ਮੋੜ ਸਰਦੀ ਦਾ ਮੋੜ ਸੀ ਨਾ ਜੀ, ਉਹਨੂੰ ਅਸੀਂ ਹੁਣ ਮਜਬੂਰੀ ਦੇ ਤਹਿਤ ਕਬੂਤਰਾਂ ਦੀ ਪਰਵਾਜ਼ਾਂ ਜ਼ਿਆਦਾ ਹੋ ਗਈਆਂ, ਕਬੂਤਰ ਸ਼ਾਮ ਕਰਨ ਦੀ ਰੇਸ਼ੋ ਵੱਧ ਗਈ, ਅਸੀਂ ਉਸ ਮੋੜ ਦੀ ਕੁਆਂਟੀ ਘਟਾ ਕੇ ਉਹਨੂੰ ਗਰਮੀ 'ਚ ਇਸਤੇਮਾਲ ਸ਼ੁਰੂ ਕਰਨਾ ਕਰ ਦਿੱਤਾ। ਅਸਲ ਹਕੀਕਤ ਬਾਤ ਇਹ ਹੈ, ਜਿਹੜਾ ਮੋੜ ਸਰਦਾਰ ਜਰਨੈਲ ਸਿੰਘ, ਕਿਉਂਕਿ ਉਹ ਇਹਦੇ ਉਸਤਾਦ ਸਨ ਕਮਰਦੀਨ ਦੇ, ਜਿਹੜਾ ਮੋੜ ਉਹਨਾਂ ਨੇ ਇਹਨਾਂ ਨੂੰ ਦਿੱਤਾ ਸੀ ਨਾ ਜੀ, ਪਾਕਿਸਤਾਨ ਬਣਨ ਤੋਂ ਬਾਅਦ ਵੀ ਇੱਥੇ ਵੀ ਮੋੜ ਦੀਆਂ ਬਾਦੀਆਂ ਉੱਡਦੇ ਰਹੀਆਂ, ਗਰਮੀ ਦੇ ਵਿੱਚ ਕਬੂਤਰ ਸ਼ਾਮ ਕਰਦੇ ਨਹੀਂ ਸੀ, ਬਿਲਕੁਲ ਝੂਠ ਬੋਲਦੇ ਬੰਦੇ ਜਿਹੜੇ ਗੱਲ ਕਰਦੇ, ਚਾਹੇ ਹਿੰਦੁਸਤਾਨ ਚਾਹੇ ਪਾਕਿਸਤਾਨ ਆ, ਪਾਕਿਸਤਾਨ ਬਣਨ ਤੋਂ ਪਹਿਲਾਂ ਜਿਹੜੀ ਗਰਮੀ ਸੀ ਉਦੋਂ ਕਬੂਤਰ ਸ਼ਾਮ ਨਹੀਂ ਕਰਦੇ, ਵਨਡੇ ਦੀ ਹਰ ਜਿੱਤ, ਵਨਡੇ ਦੀ ਹਰ ਜਿੱਤ, ਹੁਣ ਤਾਂ ਮੌਸਮੀ ਤਕਾਜ਼ੇ ਐਸੇ ਆ ਜਾਂ ਅਸੀਂ ਦਵਾਈ ਆ ਗਏ ਜਾਂ ਕਬੂਤਰ ਐਸੇ ਬਣ ਗਏ ਨੇ ਕਿ ਹੁਣ ਕਬੂਤਰ ਸਮਝਦੇ ਕੁਝ ਨਹੀਂ ਸ਼ਾਮ ਨੂੰ, ਵਰਨਾ ਸਰਦੀ 'ਚ ਕਬੂਤਰ ਸ਼ਾਮ, ਬਲਕਿ ਸਰਦੀ 'ਚ ਵੀ ਕੁੱਟ ਕੁੱਟ ਕੇ ਸ਼ਾਮ ਕਰਾਉਂਦੇ ਸੀ ਅਸੀਂ, ਗੋਲੀ ਨਾਲ ਸ਼ਾਮ ਕਰਾਉਂਦੇ ਸੀ, ਗੋਲੀ ਅੰਗਰੇਜ਼ੀ ਨਹੀਂ ਦੇਸੀ ਗੋਲੀ। ਹੁਣ ਜਿਹੜੀ ਤੁਸੀਂ ਗੋਲੀ ਦਾ ਸਵਾਲ ਕੀਤਾ ਕਿ ਜਿਸ ਵੇਲੇ ਉਹਨੇ ਜਰਨੈਲ ਸਿੰਘ ਨੇ ਕਮਰਦੀਨ ਨੂੰ ਮੋੜ ਦੱਸਿਆ ਸੀ ਨਾ ਜੀ, ਅਤੇ ਨਾਲ ਉਹਨੇ ਗੋਲੀ ਵੀ ਦੱਸੀ ਸੀ, ਕਿਆ ਬਾਤ ਹੈ, ਉਹ ਗੋਲੀ ਪਰ ਪੋਸਟ ਦੀ ਗੋਲੀ ਸੀ, ਮੋਟੀ ਵਾਲ ਨਹੀਂ ਸੀ, ਤੁਸੀਂ ਲਾਸਟ ਇੰਟਰਵਿਊ 'ਚ ਗੱਲ ਕੀਤੀ ਸੀਗੀ, ਉਹ ਪੋਸਟ ਵਾਲੀ ਗੋਲੀ ਸੀ, ਦਿਮਾਗ ਨੂੰ ਚੇਂਜ ਕਰਨ, ਉਹ ਮਤਲਬ ਇਹ ਆ ਵੀ 6-6 ਮਹੀਨੇ ਉਹ ਹੀ ਉਡਾਉਂਦੀ ਸੀ, ਕਿਉਂਕਿ ਕਿਸ ਵੇਲੇ ਕਬੂਤਰ ਰੁਕ ਗਿਆ ਉਹ ਗੋਲੀ ਨੇ, ਉਹ ਗੋਲੀ ਦੇ ਅਸਰਾਤ ਨੇ ਉਹਨੂੰ ਰੁਕਣ ਤੋਂ ਹਰਨ ਤੋਂ ਬਚਾਉਣਾ, ਕਬੂਤਰ ਕਿਸ ਵੇਲੇ ਕਬੂਤਰ ਡਿੱਗ ਪਿਆ ਅਤੇ ਉਹਨਾਂ ਨੇ ਉਸ ਡਿੱਗ ਤੋਂ ਉਹਨੂੰ ਬਚਾਉਣਾ, ਉਹ ਪੋਸਟ ਇੰਨਾ ਨਸ਼ਾ ਹੁੰਦਾ ਸੀ। ਲੇਕਿਨ ਉਹ ਗੋਲੀ ਮੈਂ ਚਾਹੁੰਦਾ ਕਿ ਅੱਜ ਤੁਸੀਂ ਮੈਨੂੰ ਗੱਲ ਕੀਤੀ ਤਾਂ ਮੈਂ ਜਿਹੜੇ ਲੋਕ ਉਸ ਗੋਲੀ ਦੇ ਖੁਆਇਸ਼ਮੰਦ ਨੇ, ਬਾਕੀ ਦੀ ਵੀਡੀਓ ਆਪਾਂ ਦੁਬਾਰਾ ਬਣਾਉਂਦੇ ਜੀ, ਲਾਈਟ ਚਲੇ ਗਈ ਹੈ ਜੀ।